हर कोई मेहनत करता है बंदा धन कमाने की नहीं करता बंदा जगत शोहरत पाने की नहीं करता बंदा जगत शोहरत पाने लेख ना मिटने मिटाए लेख ना मिटने मिटाए मत्थे दिया लकीर चुप कर जा कि मेरी जारू सैपा ना पाजी सुन मेरे कनेडा जाने तो बाद घर की सारी जिम्मेवारी तेरे ते झूठ कहना झूठ डैड मैं तो कोई झूठ नहीं बोलिया मेरे मना करने के बाद भी तू तेजी की जांच शामिल नहीं होया पूरे आना हाँ जी हाँ जी तुसी गेड़ लो ही कोई गल नहीं पूरे बने नो टेंशन दिल्ली एयरपोर्ट ते गेट नंबर 4 ते मेरा वेट करियो तेजी दे बापू मुंडे दा फोन नहीं आया यार यू भाग माने तू तो एवं काली हो पी है मुंडा कनेडा गया है मेरा दिल कहंदा तेरा वीर सानू छड़ के किते नहीं जा सकदा हुण तां दिल ते पत्थर रख के हालातां दा सामना करना ही पैणा ओ तां तेरी गल ठीक है विक्की पर मैनू कुछ नहीं समझ आ रहा मैं की करा की ना करा नाले फिर देख जेड़ा कुछ होना सी वो तो हो गया मैं तो ऐ कहनी हां भी चुप करके तू भाभी नु भेज दे गल तू रूगी अगे जवाकों दे संजोग मैं विक्की दे डैडी नाल कोई मौका देख के गल करांगी उना दे सुभा नु मैं ही जानदी हां जदो भी लोट आया मैं उना नाल गल तोरांगी पर मेनू कोई इतराज नहीं खेल ने सब तकदीरां दे चक गोला ओ आला डोला इधर आला डोला टोटी चक टक्की तो चल फफड़ा सेट पत्ता ओ ठहर रे यार तेरे पैर मत दे बड़ा मोटा पत्ता सोच लेन दे ए चक मोडो ए आ से चक जका हम ओ सवाल हो गया ए सिटो ए चक जका कोई टूट रब ने ते मेरी एक बार होर करती पक्की ते मैं हुण चलिया ते तुसी खेलो बगानिया फुफड़ मेरे ते धोनी दे दाल फुलके दा इंतजाम कर गया वो किवें भाई ओ कोई नहीं ताया टाइम आ लैण दे ओ भी दस देंगे और सरपंच साहब जे बंदे चंगे है फिर तोर लो विक्की दे रिश्ते दी गल ओ आपां की लेना है मुनीम जी बंदे चंगे होन जा माड़े होन आपां तां ए चाहिदा है कि बंदियां कोल जमीन किन्नी क है ओ तां ठीक है सरपंच साहब सुनन च आया है भी कुड़ी दे दो भाई भी है ते कुड़ी आलियां कोले 21 किले जमीन है शायद तुसीं जानदे नहीं मुनीम जी कुड़ी भी जमीन दे विच अपने भरावां नाल बराबर दी हिस्सेदार हुंदी है गल जटदी नहीं गल तां चचानी पैंदी है ओ भी गेम खेल के मुनीम जी ओ किवें सरपंच साहब जे विक्की दा रिश्ता इत्थे हो गया ना तां 7 किले दे मालक तां आपां वैसे ही बन गए
रही गल 14 किलियां दी, मुनीम जी तुसी चंगी तरह जानदे हो कि भरावां भरावां च फुट पान च असीं किवें माहर आं। ओह तां मैनूं पता है सरपंच साहब, तुसी केड़ी गेम कदों ते किवें खेल जानी है ये तुसी जानदे ही हो। पर मेरी समझ विच सब कुछ आ गया सरपंच साहब, वी तुहाडे दोनां हत्थां विच लड्डू होणगे। फिर मैं टाइम कट के करदा कुड़ी वालिया नाल गल। और जल्दी टाइम कढ़ ली। ओए तुस तां इत्थे बैठे ब्यौता बनाई जांदे हो, रब ना करे ते बिक्की ने किते होर ही पता भड़ाका। फिर ओ की मतलब तेरा ओ मिर्जा? ओ मतलब आया सरपंच साहब जवान मुंडा गर्म खून है, रब ना करे जवानी दे जोश आके किते होर ही साइयां बधाइयां लाके बह गया तो इदी मां नूं भूआ कहोगे? ओए मैं तां गोली मार दूं गोली, समझ गए? चलो ठीक है, आपा की लेना है, बैठ के तुसी अपना साबता बुलाई जाओ, आपी मारे परी करूं। साला मिर्जा जी, हाँ गल तां मिर्जे दी भी ठीक ही लगदी है सरपंच साहब, रब ना करे। ओ कुछ नहीं हुंदा मुनीम जी, अज तो हुंदी है विक्की दे रिश्ते दी गल। ए मिर्जा तां साला पागल है, जो मुंह च आंदा ना उही पौंकी जांदा। हैलो, हाँ भाई की क्या है? हार्ट अटैक? ओहो घबराना, मैं हूने भेजदा। बिल्कुल भेज, बिल्कुल बिल्कुल। मैं कहती केदा फोन से कौन है अस्पताल च? की दसा विक्की दी मां पा कनेडा तो फोन से तेरा भरा की होया? मेरे भरा तेरे भानू हार्ट अटैक हो गया। हाय मैं मर जा हुण की बणू? तू ऐ कर विक्की दी कनेडा जाने दी तैयारी कर ते मैं ठीक है। हे भाई गुरु सच्चे पाचा सुख रखे। खेल ने सब तकदीरां दे मज्जां गाइयां दे दुद्ध सोने लगदे मैनू, मज्जां गाइयां दे दुद्ध सोने लगदे, मज्जां गाइयां दे दुद्ध आऊं आऊं आऊं, मज्जां गाइयां दे दुद्ध सोने लगदे। ले है कमली, मैं केड़ा पक्का जा रहा, ये तो मजबूरी च जाना पैना। जे मामा जी नूं अटैक ना हुंदा तां मैं अज जाना नहीं सी। तू कित चुटता नहीं बोल रहा ना? नहीं। खां मेरे सिर दी कसम। ले हुण यकीन आ गया, तू बस यही अरदास करया कर कि मामा जी जल्दी जल्दी ठीक हो जाण ते मैं छेती इंडिया वापस आ जा। पहुंच के कॉल कर दी। ओके चंगा, मैं चलदा। मेनू बहुत प्यारे लगते हो। ओह सच्ची मुच्ची? तुसी बड़े दिलचस्प बंदे हो। चलो ठीक है, मैं थोनू ट्यूशन पढ़ा दूंगी। चलो ठीक है मैडम, पर मैं भी थोनू 2 किलो दूध ए चक्का वर्गा कड़ा
फ्री फायर करूंगा, जिन्हों पी के तुसी और मोटे हो जाओगे, जमे डेंगर बिल्ले हर के हो जाओगे। चलो ठीक है। तो फिर मैं कब आऊंगा? तुसी जो तो मर्जी है जी, थोड़ा अपना कर। ओ बल्ले अच्छा। सासी सासी। सासी सासी। कर दे। कर दे। कर दे। कर दे। कर दे। हाँ चंगा मिले। ਉਹ ਲੈ ਬਈ ਆ ਦੇਖ ਲੋ, ਕਹਿੰਦੇ ਭੁਚਾਲ ਨੇ ਬੜਾ ਨੁਕਸਾਨ ਕੀਤਾ ਨੇਪਾਲ ਚ, ਘਰਾਂ ਦੇ ਘਰ ਤਬਾਹ ਹੋ ਗਏ, ਪਾਣੀ ਸਭ ਕੁਛ ਨਾਲੇ ਰੋੜ ਕੇ ਲੈ ਗਿਆ। ਆ ਪਿੱਛੇ ਦੇਖ ਲੋ ਕਸ਼ਮੀਰ ਚ, ਹਾਂ ਹਾਂ 8-8 ਫੁੱਟ ਪਾਣੀ ਚੜ ਗਿਆ। ਉਹ ਕਿਉਂ ਬਈ? ਆ ਦੇਖੀ ਉੱਪਰ ਵਾਲੇ ਦੀ ਕਰੋਪੀ, ਉਹ ਜਿਹੋ ਜਿਹਾ ਲੋਕ ਪਾਪ ਕਰੀ ਜਾਂਦੇ ਆ ਉਹੋ ਜਿਹਾ ਉੱਪਰ ਵਾਲਾ ਫਲ ਦੇਈ ਜਾਂਦਾ। ਓਏ ਕੁਦਰਤ ਵਾਲੇ ਮੂਹਰੇ ਕਾਹਦਾ ਜ਼ੋਰ ਹੈ ਬਈ। ਸਹੀ ਗੱਲ ਹੈ ਬੜੇ ਭਾਈ, ਸੁਣਿਆ ਸੀ ਬਾਹਰਲੇ ਦੇਸ਼ਾਂ 'ਚ ਕਦੇ ਤੂਫਾਨ ਆ ਗਿਆ, ਕਦੇ ਸੁਨਾਮੀ ਆ ਗਈ, ਹੁਣ ਤਾਂ ਆਪਣੇ ਦੇਸ਼ 'ਚ ਹੀ। ਮੁੰਡੇ ਦੀ ਕੋਈ ਖਬਰਸਾਰ ਆਈ? ਹੁਣ ਤਾਂ ਕਾਫੀ ਟਾਈਮ ਹੋ ਗਿਆ। ਉਹ ਕਿੱਥੇ ਭਰਾਵਾ, ਜਾਨ ਕੜਕੀ 'ਚ ਫਸੀ ਪਈ ਆ ਚਾਰ ਸਵੇਰੇ। ਲੱਗਦਾ ਤੇਰੇ ਘਰ ਨੂੰ ਵੀ ਕਿਸੇ ਦੀ ਨਜ਼ਰ ਲੱਗ ਗਈ। ਉਹ ਹੋਰ ਬੜੇ ਭਾਈ, ਬਹੂ ਵਿਚਾਰੀ ਦੀ ਹਾਲਤ ਦੇਖੀ ਨਹੀਂ ਜਾਂਦੀ, ਹਰ ਟਾਈਮ ਇਹ ਗੇਟ ਵੱਲ ਦੇਖੀ ਜਾਂਦੀ ਹੈ, ਸ਼ਾਇਦ ਇਸੇ ਵਾਸਤੇ ਕਿ ਤੇਜੀ ਕਦ ਘਰ ਵਾਪਸ ਆ ਜਾਵੇ। ਓਏ ਭਾਈ ਹੁਣ ਤਾਂ ਆ ਹੀ ਜਾਵੇ, ਉਹ ਮੈਂ ਤਾਂ ਫਿਰ ਬਾਬੇ ਸ਼ਹੀਦਾਂ ਦੇ ਪ੍ਰਸ਼ਾਦ ਚੜਾ ਕੇ ਆਵਾਂ ਬਈ। ਓਏ ਸੱਚੀ ਗੱਲ ਆ ਵੇ ਭਜਨ ਸਿਆ, ਨੂੰਹ ਧੀ ਦਾ ਤਾਂ ਦੁੱਖ ਦੇਖਿਆ ਹੀ ਨਹੀਂ ਜਾਂਦਾ ਸਭਰਾ। ਉਹ ਚੱਲ ਭਾਈ ਉੱਪਰ ਵਾਲੇ 'ਤੇ ਭਰੋਸਾ ਰੱਖ, ਸਭ ਠੀਕ ਹੋ ਜੂ। ਆ ਮੈਂ ਤੈਨੂੰ ਚੱਲ ਅਖਬਾਰ ਪੜ੍ਹ ਕੇ ਸੁਣਾਉਂਦਾ। ਓਏ ਆਹ ਲਓ ਬਈ ਸੁਣ ਲਓ ਖਬਰ, ਆ ਨੇਪਾਲ 'ਚ 1163 ਲਾਸ਼ਾਂ ਮਲਬੇ ਥੱਲੋਂ ਕੱਢੀਆਂ। ਆ ਜਿਹੜੇ ਪਾਣੀ 'ਚ ਰੁੜ ਗਏ ਉਹਨਾਂ ਦੀ ਅਜੇ ਗਿਣਤੀ ਜਾਰੀ। ਭਜਨ ਸਿਆ ਰੱਬ ਨਾ ਕਰੇ ਕੋਈ ਆਹ ਫੋਟੋ ਆਪਣੇ ਤੇਜੀ ਦੀ ਨਹੀਂ ਲੱਗਦੀ? ਤੇਜੀ ਦੀ ਫੋਟੋ ਨਹੀਂ ਲੱਗਦੀ? ਤਾਂ ਮੇਰੇ ਪੁੱਤ ਤੇਜੀ ਦੀ ਫੋਟੋ ਹੀ ਆ। ਰੱਬਾ ਤੂੰ ਕੀ ਭਾਣਾ ਵਰਤਾਤਾ। ਉਹ ਚਾਚਾ ਹੌਸਲਾ ਰੱਖ, ਸ਼ਾਇਦ ਕੋਈ ਹੋਰ ਨਾ ਹੋਵੇ। ਲੇਖ ਨਾ ਮਿਟਣ ਮਟਾਏ ਹਾਏ ਤੇਰੀ ਮਾਂ, ਤੇਰੀ ਮਾਂ ਆਪਾਂ ਲੁੱਟੇ ਗਏ, ਆਪਾਂ ਪੱਟੇ ਗਏ, ਤੇਜੀ ਆਪਾਂ ਨੂੰ ਛੱਡ ਕੇ ਸਰਾ ਲਈ ਚਲੇ ਆ ਗਿਆ। ਜੋ ਹੋਣਾ ਹੋ ਕੇ ਰਹਿਣਾ, ਖੇਲ ਨੇ ਸਭ ਤਕਦੀਰਾਂ ਦੇ, ਜੋ ਹੋਣਾ ਹੋ ਕੇ ਰਹਿਣਾ, ਖੇਲ ਨੇ ਸਭ ਤਕਦੀਰਾਂ ਦੇ। ਮੱਥੇ ਦੀਆਂ ਲਕੀਰਾਂ ਦੇ, ਜੋ ਹੋਣਾ ਹੋ ਕੇ ਰਹਿਣਾ, ਖੇਲ ਨੇ ਸਭ ਤਕਦੀਰਾਂ ਦੇ। ਕਿਉਂ ਵਿਚਾਰੇ ਦੀ ਖਿੱਲੀ ਉਡਾਈ ਜਾਂਦੇ ਜੇ? ਇੱਕ ਤੇ ਵਿਚਾਰੇ ਦਾ ਘਰ ਖਰਾਬ ਹੋ ਗਿਆ, ਉੱਤੋਂ ਤੁਸੀਂ ਮਜ਼ਾਕ। ਮਜ਼ਾਕ ਨਹੀਂ, ਇਹ ਸੱਚਾਈ ਹੈ। ਜੋ ਬੇਠਿਆਂ ਨੂੰ ਛੱਡ ਕੇ ਉੜਦਿਆਂ ਵੱਲ ਭੱਜਦਾ ਨਾ, ਉਹਦਾ ਇਹੀ ਹਾਲ ਹੁੰਦਾ। ਪਤਾ ਨਹੀਂ ਉਹ ਵਿਚਾਰਾ ਕਿਹੜੇ ਕਰਮਾਂ ਦਾ ਕੀਤਾ ਭੋਗ ਰਿਹਾ। ਵਧੀਆ ਸਾਲਾ ਇਸੇ ਲੈ ਕੇ। ਤੁਸੀਂ ਉਹਦੇ ਨਾਲ ਹਮਦਰਦੀ ਦਾ ਕੀ ਕਰਨੀ ਸੀ ਜਾ ਕੇ ਉਹਦਾ ਹਾਸਾ ਉਡਾਉਣ ਲੱਗ ਪਏ ਹੋ? ਮੈਂ ਹਾਸਾ ਨਹੀਂ ਉਡਾਉਂਦਾ, ਜੇ ਗੱਲ ਇਹ ਹਾਸੇ ਵਾਲੀ ਹੋਵੇ ਤਾਂ ਹਾਸਾ ਤਾਂ ਆਪਣੇ ਆਪ ਹੀ ਨਿਕਲ ਆਉਂਦਾ। ਇਹ ਤਾਂ ਵਕਤ ਦਾ ਖੇਲ ਹੈ ਸਰਪੰਚ ਸਾਹਿਬ, ਵਕਤ ਦਾ। ਤੂੰ ਕਹਿਣਾ ਕੀ ਚਾਹੁੰਦੀ ਹੈ, ਖੁੱਲ ਕੇ ਬੋਲ। ਮੈਂ ਕੀ ਕਹਿਣਾ, ਇਹ ਤਾਂ ਸਾਰੀ ਦੁਨੀਆ ਹੀ ਕਹਿੰਦੀ ਹੈ ਕਿ ਦੁਸ਼ਮਣ ਮਰੇ ਤੇ ਖੁਸ਼ੀ ਨਾ ਕਰੀਏ, ਸੱਜਣਾ ਵੀ ਤੁਰ ਜਾਣ। ਅੱਛਾ ਮੈਂ ਫੇਰ ਫੇਰ ਨਾ ਪੁੱਛ ਭੂਆ, ਦੋਵੇਂ ਇੱਕ ਦੂਜੇ ਦੀਆਂ ਅੱਖਾਂ ਚੱਖਾਂ ਪਾ ਕੇ ਖੜਖੜ ਹੱਸਣ ਲੱਗ ਗਏ। ਸੌ ਤੇਰੀ ਭੂਆ, ਮੈਨੂੰ ਤਾਂ ਬੜਾ ਹੀ ਗੁੱਸਾ ਆਇਆ, ਉਹ ਬੰਦਾ ਮਾੜੀ ਮੋਟੀ ਸ਼ਰਮ ਤਾਂ ਕਰੇ। ਆ ਮੈਨੂੰ ਤਾਂ ਬੰਦੇ ਨੇ ਮਾਰ ਲਿਆ, ਨਾ ਮਰਦਾ ਨਾ ਗੜੋ ਲੈਂਦਾ। ਆ ਇੱਕ ਤਾਂ ਬਣਦੀ ਮਸਾਂ ਮਗਰੋਂ ਲਾਹੀ ਸੀ, ਆ ਇੱਕ ਹੋਰ ਚਿੰਬੜ ਗਈ ਨਿਸੂੜਾ ਜਿਹਾ। ਕੁਛ ਵੀ ਆ ਭੂਆ, ਫੁੱਫੜ ਪਤਾ ਨਹੀਂ ਕਿਹੜੀ ਗਿੱਦੜ ਸਿੰਘੀ ਲਈ ਫਿਰਦਾ,
ਤੀਵੀਂ ਫਸਾਉਣ ਨੂੰ ਤਾਂ ਮਿੰਟ ਲਾਉਂਦਾ। ਮਰ ਜਾਣਿਆ, ਮੇਰੀ ਹਮਦਰਦੀ ਕਰਨ ਆਇਆ ਤੇ ਮੇਰੇ ਜ਼ਖਮਾਂ ਤੇ ਨੂਣ ਭੁੱਕਣ ਆਇਆ, ਚੱਲ ਭੱਜਾ ਇੱਥੋਂ। ਹਾਏ ਬੇ ਮਿਰਜਿਆ, ਬੇ ਤੂੰ ਮਰ ਜੇ ਤੇਰੇ ਨਿਕਲਣ ਪਿੱਠ ਤੇ ਫੋੜੇ, ਬੇ ਤੂੰ ਜ਼ਿੰਦਗੀ ਭਰ ਸੁੱਖ ਨਾ ਪਾਵੇ ਜਿਵੇਂ ਤੂੰ ਮੈਨੂੰ ਸਤਾਇਆ ਮਿਰਜਿਆ ਵੇ। ਹੋਰ ਭੂਆ, ਇਹੋ ਜਿਹੇ ਬੰਦੇ ਨਾਲ ਤਾਂ ਉਹੀ ਚੰਗੀ ਸੀ। ਬੇ ਚੁੱਪ ਕਰ ਜਾ ਬੇ, ਫਿਰ ਵੀ ਤੇਰਾ ਫੁੱਫੜਾ ਹੋ। ਸਾਨੂੰ ਤਾਂ ਤੇਰੀ ਸਮਝ ਨਹੀਂ ਆਉਂਦੀ ਭੂਆ, ਬਿੰਦ ਚੀ ਤੋਲਾ ਤੇ ਬਿੰਦ ਚੀ ਮਾਸਾ। ਉਹ ਇਸ ਬੰਦੇ ਦੀ ਮੈਨੂੰ ਸਮਝ ਨਹੀਂ ਆਉਂਦੀ, ਪਤਾ ਨਹੀਂ ਕਿਹੜੇ ਕਿਹੜੇ ਦਿਨ ਦਿਖਾਓ। ਸੌ ਵਾਰੀ ਸਮਝਾਉਣ ਦੀ ਕੋਸ਼ਿਸ਼ ਕੀਤੀ ਆ, ਇਹੋ ਜਿਹਾ ਕੁੱਤੇ ਦੀ ਪੂਛ ਆ ਕਿ ਸਮਝਦਾ ਹੀ ਨਹੀਂ। ਬਥੇਰਾ ਮਗਜ ਮਾਰਦੀ ਆ ਪਰ ਕਿੱਥੇ, ਉਹ ਇਹਨੇ ਆਪਦਾ ਘਰ ਖਰਾਬ ਕਰ ਹੀ ਲੈਣਾ। ਮੇਰਾ ਤਾਂ ਐਂ ਜੀ ਕਰਦਾ ਵੀ ਮੈਂ ਖੂਚ ਛਾਲ ਮਾਰਾਂ। ਉਹ ਤੂੰ ਘਬਰਾ ਨਾ ਭੂਆ, ਤੈਨੂੰ ਅਸੀਂ ਮਾਰਨ ਨਹੀਂ ਦਿੰਦੇ। ਅਸੀਂ ਦੋਵੇਂ ਫੁੱਫੜ ਦੀ ਪੂਰੀ ਸੀਆਈਡੀ ਕਰਾਂਗੇ, ਕਿੱਥੇ ਜਾਂਦਾ, ਕਿਹੜੀ ਨੂੰ ਮਿਲਦਾ, ਕੀ ਕਰਦਾ, ਤੈਨੂੰ ਪੂਰੀ ਰਿਪੋਰਟ ਦੇਵਾਂਗੇ। ਬਸ ਤੂੰ ਉਹਦੇ ਕੋਲੇ ਕੋਈ ਜ਼ਿਕਰ ਨਾ ਕਰੀ ਇਸ ਗੱਲ ਦਾ। ਬਸ ਠੀਕ ਆ ਪੁੱਤ, ਇੱਕ ਵਾਰੀ ਮੇਰੇ ਜਾੜ ਥੱਲੇ ਆ ਜਾਣ ਦਿਓ, ਫੇਰ ਦੇਖੋ ਹੁੰਦੀ ਮਹਾਂਭਾਰਤ। ਸਮਝ ਲੈ ਭੂਆ, ਆ ਗਏ ਜਾੜ ਥੱਲੇ। ਬਸ ਭੂਆ, ਤੂੰ ਸਾਡਾ ਖਰਚਾ ਪਾਣੀ ਦੇ ਜਾਈ। ਬੇ ਖਰਚਾ ਦੀ ਪਰਵਾਹ ਨਾ ਕਰੋ, ਮਾਇਆ ਦਾ ਪੈਸਾ ਪਾਣੀ ਮੰਗੋ ਬਹਾ ਦੂ, ਪਾਣੀ ਮੰਗੋ। ਬਸ ਫੇਰ ਸਮਝ ਲੈ, ਕੰਮ ਹੋ ਗਿਆ ਤੇਰਾ, ਚੱਲ ਬਈ। ਉਹ ਤਾਂ ਤੁਹਾਡੀ ਗੱਲ ਨਾਲ ਸਹਿਮਤ ਆ ਭਾਈ ਸਾਹਿਬ, ਪਰ ਇੱਕ ਅਖਬਾਰ 'ਚ ਛਪੀ ਫੋਟੋ ਨੂੰ ਦੇਖ ਕੇ ਤੇ ਤੁਸੀਂ ਤੇਜ਼ੀ ਦਾ ਭੋਗ। ਹੋਰ ਕਿੰਨਾ ਚਿਰ ਰਾਸਤੇ ਦਿਨ ਕੱਟੀ ਜਾਵਾਂਗੇ ਭਾਈ ਸਾਹਿਬ, ਹਰ ਚੀਜ਼ ਦੀ ਕੋਈ ਹੱਦ ਹੁੰਦੀ ਹੈ। ਮੈਂ ਤਾਂ ਹਰ ਰੋਜ਼ ਇਹੀ ਅਰਦਾਸ ਕਰਕੇ ਉੱਠਦਾ ਕਿ ਮੇਰੇ ਪੁੱਤ ਦੀ ਕੋਈ ਖਬਰ ਸਾਰ ਆ ਜੇ, ਪਰ ਕਿੱਥੇ। ਪਰ ਸਾਡੀ ਆਸ ਤਾਂ ਦਿਨ ਚੜ੍ਹਨ ਤੋਂ ਲੈ ਕੇ ਰਾਤ ਦੇ ਹਨੇਰੇ 'ਚ ਕਿਤੇ ਅਲੋਪ ਹੋ ਜਾਂਦੀ ਹੈ। ਹੁਣ ਤਾਂ ਵੀਰੇ ਦਾ ਰਾਹ ਵੇਖਦੇ ਵੇਖਦੇ ਅੱਖਾਂ ਵੀ ਥੱਕ ਗਈਆਂ, ਪਰ ਉਹ ਇੰਨਾ ਨਿਰਦਈ ਨਿਕਲਿਆ ਕਿ ਇੱਕ ਵਾਰ ਵੀ ਪਿੱਛੇ ਮੁੜ ਕੇ ਛਾਤੀ ਨਹੀਂ ਮਾਰ ਸਕਿਆ। ਉਹ ਜਿੰਦਾ ਹੈ, ਮੇਰਾ ਦਿਲ ਕਹਿੰਦਾ ਹੈ, ਮੇਰਾ ਤੇਜ਼ੀ ਜਿੰਦਾ ਹੈ। ਇਹ ਤਾਂ ਪੁੱਤ ਤੇਰਾ ਵਿਸ਼ਵਾਸ ਹੈ, ਅਸੀਂ ਤਾਂ ਸਭ ਆਸ ਸੱਟ ਚੁੱਕੇ ਹਾਂ ਪੁੱਤ। ਭਾਈ ਸਾਹਿਬ, ਆਪਣਾ ਕੀ ਭਰੋਸਾ ਹੈ, ਆਪਾਂ ਤਾਂ ਇੱਕ ਪੱਕੇ ਹੋਏ ਫਲ ਹੈ। ਪਤਾ ਨਹੀਂ ਕਦੋਂ ਹਵਾ ਦਾ ਬੁੱਲਾ ਆ ਜਾਵੇ, ਕਦੋਂ ਟਾਹਣੀ ਨਾਲ ਟੁੱਟ ਕੇ ਗਿਰ ਜਾਈਏ। ਭਾਈ ਸਾਹਿਬ, ਇਸ ਤੋਂ ਪਹਿਲਾਂ ਕਿ ਮੈਨੂੰ ਕੁਛ ਹੋ ਜਾਵੇ, ਮੈਂ ਆਪਣੇ ਪੁੱਤ ਦਾ ਭੋਗ ਆਪਣੇ ਹੱਥੀ ਪਾਉਣਾ ਚਾਹੁੰਦਾ। ਹੌਸਲਾ ਰੱਖੋ ਭਾਈ ਸਾਹਿਬ, ਹੌਸਲਾ। ਅਗਰ ਫਿਰ ਵੀ ਤੁਹਾਡਾ ਮਨ ਨਹੀਂ ਟਿਕਦਾ ਤਾਂ ਅਸੀਂ ਤੁਹਾਡੇ ਨਾਲ। ਮੱਝਾਂ ਗਾਈਆਂ ਦੇ ਦੁੱਧ ਸੋਹਣੇ ਲੱਗਦੇ ਮੈਨੂੰ, ਮੱਝਾਂ ਗਾਈਆਂ ਦੇ ਦੁੱਧ ਸੋਹਣੇ ਲੱਗਦੇ, ਮੱਝਾਂ ਗਾਈਆਂ ਦੇ ਦੁੱਧ ਆਉ ਆਉ ਆਉ, ਮੱਝਾਂ ਗਾਈਆਂ ਦੇ ਦੁੱਧ ਸੋਹਣੇ ਲੱਗਦੇ। ਪਾਵਾਂ ਇਹਨੂੰ ਅਤਲ ਫੀਡ, ਪਾਵਾਂ ਉਹਨੂੰ ਅਤਲ ਫੀਡ, ਬਾਪੂ ਦੇ ਨਖਰੇ ਸੋਹਣੇ ਲੱਗਦੇ ਮੈਨੂੰ, ਬਾਪੂ ਦੇ ਨਖਰੇ ਸੋਹਣੇ ਲੱਗਦੇ। ਹੁਣ ਰੋਣ ਨਾਲ ਕੀ ਬਣਨਾ ਭੈਣੇ, ਜਿਹੜਾ ਭਾਣਾ ਵਰਤਣਾ ਸੀ ਉਹ ਤੇ ਵਰਤ ਗਿਆ, ਹੁਣ ਤੇ ਦਿਲ ਤੇ ਪੱਥਰ ਰੱਖ ਕੇ ਉਸ ਮਹਾਰਾਜ ਦੀ ਰਜ਼ਾ 'ਚ ਰਹਿਣਾ ਹੀ ਪੈਣਾ। ਉਹ ਤਾਂ ਠੀਕ ਹੈ ਭੈਣ ਜੀ, ਪਰ ਬਹੂ ਨੇ ਕੀ ਸੁੱਖ ਦੇਖ ਲਿਆ। ਇਹਦੇ 'ਚ ਕਿਸੇ ਦਾ ਦੋਸ਼ ਵੀ ਕੀ ਆ ਭੈਣ ਜੀ, ਜਿਹੋ ਜਿਹੇ ਕਰਮ ਉੱਪਰੋਂ ਲਿਖਾ ਕੇ ਲਿਆਈ ਆ ਉਹ ਤੇ ਭੋਗਣੇ ਹੀ ਪੈਣੇ। ਹਰ ਵਕਤ ਸੋਚਦੀ ਰਹਿੰਦੀ ਆ, ਨਾ ਕੁਛ ਖਾਂਦੀ ਆ ਨਾ ਪੀਂਦੀ ਆ। ਵੇਖੋ ਭੈਣ ਜੀ, ਤੁਸੀਂ ਤਾਂ ਸਾਰੇ ਰੋ ਧੋ ਕੇ ਚੁੱਪ ਕਰ ਜਾਓਗੇ ਤੇ ਉਹ ਵਿਚਾਰੀ ਦੁੱਖ ਸੁੱਖ ਕਿਹਦੇ ਨਾਲ ਕਰੂ। ਮੇਰਾ ਕਹਿਣਾ ਮੰਨੋ ਤੇ ਪਰਸੋਂ ਤੇਜੀ ਦੇ ਭੋਗ ਤੇ ਹੀ ਉਹਨਾਂ ਦੇ ਪੇਕੇ ਤੌਰ ਤੋਂ ਦੂਜੇ ਮਾਹੌਲ 'ਚ ਜਾਊਗੀ, ਆਪਣੀ ਸਹੇਲੀਆਂ ਨੂੰ ਮਿਲੂ ਗਿਲੂਗੀ, ਵਿਚਾਰੀ ਦਾ ਮਨ ਕਿਸੇ ਹੋਰ ਪਾਸੇ ਲੱਗ ਜੂ। ਇੱਥੇ ਗੁੰਮ ਸੁੰਮ ਨੂੰ ਵੇਖ ਕੇ ਤੁਹਾਡਾ ਵੀ ਮਨ ਉਦਾਸ ਹੋ। ਚੰਗਾ, ਮੈਂ ਚੱਲਦੀ ਹਾਂ ਹੁਣ। ਚੰਗਾ, ਮੈਂ ਚੱਲਦੀ। ਆ ਲਓ ਮਿਰਜਾ ਜੀ, ਚਾਹ ਪੀਏ। ਇਹ ਆ ਲਓ ਮਿਰਜਾ ਜੀ, ਕੀ ਗੱਲ ਹੋ ਗਈ, ਅੱਜ ਬੜੇ ਉਦਾਸ ਲੱਗ ਰਹੇ ਹੋ, ਚੁੱਪ ਚੁੱਪ ਪੀਓ, ਘਰੇ ਤਾਂ ਸਭ ਕੁਝ ਠੀਕ ਆ। ਵਾਹ,
ਤੋਂ ਠੀਕ ਹੈ। ਓਹੋ ਕੀ ਗੱਲ ਹੋ ਗਈ? ਕੋਈ ਕੀ ਦੱਸਾਂ ਮੈਡਮ ਜੀ, ਉਹ ਮੇਰੀ ਘਰ ਵਾਲੀ ਹੈ ਨਾ, ਹਾਂ ਉਹਨੇ ਹੁਣ ਤੱਕ ਮੇਰਾ ਭੇਜ ਨਹੀਂ ਪਾਇਆ। ਉਹ ਮੈਨੂੰ ਦੇਖ ਕੇ ਐਂ ਢੇ ਢੇ ਜਾਊਗੀ, ਐਂ ਨਾ ਕਪੜਾਈ ਜਾਊਗੀ, ਵੱਧ ਹੁੰਦੀ ਹੈ। ਇਹ ਤਾਂ ਉਹਦੇ ਵਾਸਤੇ ਨਾ ਬਹੁਤ ਮਾੜੀ ਗੱਲ ਆ, ਉਹਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਤੁਹਾਡੇ ਨਾਲ। ਨਾ ਤੁਸੀਂ ਉਹਨੂੰ ਕਦੇ ਪਿਆਰ ਨਾਲ ਨਹੀਂ ਸਮਝਾਇਆ? ਓਹੋ ਉਹ ਡੁੱਬੀ ਤਾਂ ਇਹਸਾਨ ਆਇਆ, ਸੁਣਾਵਾਂ ਤਾਂ ਮੈਂ ਤਾਂ ਉਹਨੂੰ, ਜੇ ਮੈਨੂੰ ਕੋਲ ਬੈਠ ਦੇਵੇ ਉਹ ਤਾਂ ਚਾਰੇ ਬੱਚਾ ਕੇ ਮੇਰੇ ਪਿੱਛੇ ਪੈ ਜਾਂਦੀ ਆ। ਨਾ ਕੋਈ ਗੱਲ ਤਾਂ ਹੋਊਗੀ ਹੋਈ, ਜਿਹੜਾ ਉਹ ਤੁਹਾਨੂੰ ਕੋਈ ਗੱਲ ਕੋਲ ਸੁਆਹ ਹੋਣੀ ਆ ਮੈਡਮ ਜੀ, ਬਸ ਐਵੇਂ 24 ਘੰਟੇ ਪੜਤਾਲ ਕਰੀ ਜਾਊਗੀ। ਉਹ ਤੈਨੂੰ ਫਲਾਣੇ ਕੀ ਕਹਿੰਦੇ ਸੀ, ਟਿੱਕੜੇ ਕੀ ਕਹਿੰਦੇ ਸੀ, ਤੂੰ ਉਹਦੇ ਕੋਲ ਕਿਉਂ ਗਿਆ ਸੀ, ਉਹਦੇ ਕੋਲ ਕਿਉਂ ਆਏ ਸੀ, ਐਸੀ ਕੋਈ ਲੈਣ ਨਹੀਂ ਕੋਈ ਦੇਣ ਨਹੀਂ, 24 ਘੰਟੇ ਪੁੱਛ ਗਿਆ ਸੀ। ਅੱਛਾ ਮੈਂ ਸਮਝ ਗਈ, ਸ਼ੱਕ ਕਰਦੀ ਆ ਤੁਹਾਡੇ ਤੇ, ਕਈ ਵਾਰ ਨਾ ਐਵੇਂ ਗਲਤ ਫਹਿਮੀਆਂ ਹੋ ਜਾਂਦੀਆਂ ਨੇ। ਜੇ ਤੁਸੀਂ ਕਹੋ ਤਾਂ ਮੈਂ ਸਮਝਾ ਕੇ ਆਵਾਂ ਉਹਨੂੰ। ਉਹ ਰਹਿਣ ਦਿਓ ਮੈਡਮ ਜੀ, ਰਹਿਣ ਦਿਓ, ਕਿਉਂ ਮੇਰੀ ਜਾਨ ਨੂੰ ਹੋਰ ਹੀ ਸਫਾ ਪਾਉਣ ਲੱਗੇ ਹੋ, ਤੁਸੀਂ ਰਹਿਣ ਦਿਓ। ਬਸ ਤੁਸੀਂ ਤਾਂ ਮੈਨੂੰ ਹੱਸ ਹੱਸ ਕੇ ਕੋਈ ਪਿਆਰਾ ਬੁਲਾਇਆ ਕਰੋ, ਐ ਖੁਸ਼ ਰਿਹਾ ਕਰੋ। ਤਕਦੀਰ ਨੇ ਤੇਰੇ ਨਾਲ ਕਿਹੋ ਜਿਹਾ ਖੇਲ ਖੇਲਿਆ ਲਾਲੀ, ਜਦੋਂ ਤੇਰੇ ਬਾਰੇ ਸੁਣਿਆ ਤਾਂ ਮਨ ਨੂੰ ਬਹੁਤ ਦੁੱਖ ਲੱਗਿਆ। ਹੁਣ ਕੀਤਾ ਵੀ ਕੀ ਜਾ ਸਕਦਾ, ਬੰਦਾ ਸੋਚਦਾ ਕੁਝ ਹੋਰ ਤੇ ਬਣ ਕੁਝ ਹੋਰ ਹੀ ਜਾਂਦਾ। ਹਾਂ ਤੂੰ ਠੀਕ ਹੀ ਕਹਿੰਦੀ ਆ ਲਾਲੀ, ਜੋ ਤਕਦੀਰ ਵਿੱਚ ਲਿਖਿਆ ਉਸਨੂੰ ਕੋਈ ਨਹੀਂ ਟਾਲ ਸਕਦਾ। ਹਰ ਮਾਂ ਬਾਪ ਦੀ ਖੁਆਇਸ਼ ਹੁੰਦੀ ਆ ਕਿ ਉਸਦਾ ਧੀ ਪੁੱਤ ਖੁਸ਼ ਰਹੇ। ਮਾਂ ਬਾਪ ਤਾਂ ਸਿਰਫ ਆਪਣਾ ਫਰਜ਼ ਨਿਭਾ ਸਕਦੇ ਆ, ਔਲਾਦ ਦੀ ਤਕਦੀਰ ਨਹੀਂ ਲਿਖ ਸਕਦੇ। ਲਾਲੀ ਇੱਕ ਗੱਲ ਪੁੱਛਾਂ, ਬੁਰਾ ਤਾਂ ਨਹੀਂ ਮਨਾਏਂਗੀ? ਹਾਂ ਪੁੱਛ, ਤੂੰ ਬਗੈਰ ਸਹਾਰੇ ਦੇ ਜ਼ਿੰਦਗੀ ਕਿਵੇਂ ਕੱਢੇਂਗੀ? ਤੇਜ਼ੀ ਦੀਆਂ ਯਾਦਾਂ ਦੇ ਸਹਾਰੇ। ਕਹਿਣ ਅਤੇ ਕਰਨ 'ਚ ਬਹੁਤ ਫਰਕ ਹੁੰਦਾ ਲਾਲੀ, ਇਸ ਨੂੰ ਇੱਕ ਭਿਆਨਕ ਦੁਖਾਂਤ ਸਮਝ ਕੇ ਭੁੱਲ ਜਾ ਮੇਰੀ ਮਨ, ਅਤੇ ਨਵੀਂ ਜ਼ਿੰਦਗੀ ਸ਼ੁਰੂ ਕਰ। ਅੱਜ ਤਾਂ ਤੂੰ ਇਹ ਗੱਲ ਕਹਿਤੀ ਹੈ ਪਰ ਮੁੜ ਕੇ ਨਾ ਕਵੀ, ਮੈਂ ਆਪਣੀ ਸਾਰੀ ਜ਼ਿੰਦਗੀ ਤੇਜ਼ੀ ਦੀ ਯਾਦਾਂ ਦੇ ਸਹਾਰੇ ਜੀ ਲਾਂਗੀ। ਅੱਗੇ ਮੇਰੀ ਕਿਸਮਤ। ਹੈਲੋ ਬੇ, ਅੱਜ ਲੇਸ਼ਕ ਪੁੱਛ ਕੇ ਬਾਹਰ ਨਿਕਲਿਆ, ਲੱਗਦਾ ਆਪਦੀ ਲੱਗਦੀ ਨੂੰ ਮਿਲਣ ਜਾਊ, ਬਸ ਪਾ ਦੇ ਉਕੜੀ ਸੇ, ਸੁੱਕਾ ਨਹੀਂ ਜਾਣ ਦੇਣਾ ਮਾਂ ਦਾ ਪੁੱਤ। ਆਹੋ ਹਾਂ, ਤੂੰ ਘਬਰਾ ਨਾ ਭੂਆ, ਅਸੀਂ ਆਪਣੇ ਮਿਸ਼ਨ ਤੇ ਡਟੇ ਹੋਏ ਆ ਤੇ ਤੈਨੂੰ ਪਲ ਪਲ ਦੀ ਖਬਰ ਦਿੰਦੇ ਰਹਾਂਗੇ। ਬੇ ਖਬਰਾਂ ਨੂੰ ਮਾਰੋ ਗੋਲੀ, ਤੁਸਾਂ ਮੈਨੂੰ ਰੰਗੇ ਹੱਥੀ ਫੜਾਓ, ਰੰਗੇ ਹੱਥੀ ਦੋਹਾਂ ਨੂੰ। ਤੂੰ ਘਬਰਾ ਨਾ ਭੂਆ, ਸਾਡੀ ਕੋਸ਼ਿਸ਼ ਜਾਰੀ ਆ, ਇੱਕ ਵਾਰੀ ਉਹਨਾਂ ਨੂੰ ਸਾਡੀ ਰੇਂਜ 'ਚ ਆ ਲੈਂਦੇ ਫਿਰ ਕਰਦੇ ਆ ਅਟੈਕ। ਓਵਰ ਲੱਗਦਾ ਓਵਰ ਦਾ, ਓਵਰ ਨੂੰ ਦੱਸ ਕਿਹੜੇ ਪਿਓ ਵਾਲੇ ਬਾਰਡਰ ਤੇ ਬੈਠਾ ਤੂੰ, ਹੈ ਕੰਮ ਕਰ। ਬੰਦਾ ਤਾਂ ਬਹੁਤ ਕੁਝ ਸੋਚਦਾ ਬਾਈ, ਪਰ ਕੁਦਰਤ ਦਾ ਕੀ ਭਰੋਸਾ ਪਲ ਵਿੱਚ ਕੀ ਤੋਂ ਕੀ ਕਰ ਦੇਵੇ। ਓਏ ਤੁਸੀਂ ਮੋਹਣੀ ਵਾਲੀ ਦੇਖ ਲਓ, ਆਪਣੀ ਭੈਣ ਨੂੰ ਬੱਸ ਚੜਾਉਣ ਗਿਆ ਸੀ, ਉਹ ਸੜਕ ਪਾਰ ਕਰਨ ਲੱਗਿਆ ਟਰੱਕ ਵਾਲੇ ਨੇ ਫੇਟ ਮਾਰੀ, ਉਹ ਥਾਈ ਵਿਚਾਰਾ। ਉਹ ਭਰਾਵਾ ਉੱਪਰ ਵਾਲੇ ਨੇ ਤਾਂ ਉੱਪਰ ਵਾਲੀ ਜਾਣਦਾ, ਕੁਦਰਤ ਦਾ ਅੱਜ ਤੱਕ ਕਿਸੇ ਨੇ ਭੇਤ ਪਾਇਆ ਬਾਈ? ਨਹੀਂ ਪਤਾ ਨਹੀਂ। ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ ਪੰਚ ਸਾਹਿਬ, ਹੋਰ ਠੀਕ ਹੋ ਬਾਈ? ਹਾਂਜੀ ਹਾਂ ਸਰਪੰਚ, ਕਿਵੇਂ ਚੱਲਦੀ ਜ਼ਿੰਦਗੀ? ਬਸ ਸਰਪੰਚ ਸਾਹਿਬ ਕਰੀ ਜਾਂਦੇ ਆ ਟਾਈਮ ਪਾਸ ਤੁਹਾਡੇ। ਹੋਰ ਬਾਈ ਭਜਨ ਸਿੰਘ ਕਿਵੇਂ ਹੈ? ਠੀਕ ਠਾਕ ਸਰਪੰਚ ਸਾਹਿਬ, ਤੁਸੀਂ ਸੁਣਾਓ? ਬਸ ਠੀਕ ਹੈ ਭਜਨ ਸਿੰਘ। ਯਾਰ ਤੇਜ਼ੀ ਦੇ ਭੋਤ ਦਾ ਆਉਣਾ ਮੈਂ ਵੀ ਸੀ, ਪਰ ਕਿਸੇ ਕਾਰਨ ਮੈਨੂੰ ਬਾਹਰ ਜਾਣਾ ਪੈ ਗਿਆ। ਮੇਰਾ ਦੋਸਤ ਆਇਆ ਸੀ ਬਾਹਰੋਂ, ਉਸਨੇ ਖੁਸ਼ੀ ਨਾਮੇ ਖੰਡ ਪਾਠ ਸਾਹਿਬ ਦਾ ਭੋਗ ਖਾਇਆ ਸੀ। ਹੋਰ ਭੋਗ ਵਧੀਆ ਪੈ ਗਿਆ ਨਾ? ਕੁੱਤਾਂ ਦੇ ਭੋਗ ਪਾਉਣੇ ਸਰਪੰਚ ਸਾਹਿਬ, ਰੱਬ ਕਿਸੇ ਦੁਸ਼ਮਣ ਦੇ ਕਰਮਾਂ 'ਚ ਵੀ ਨਾ ਲਿਖੇ। ਉਹ ਆਪਣੇ ਕਹਿਣ ਕਹਾ ਨਾਲ ਕੀ ਹੋ ਸਕਦਾ ਭਜਨ ਸਿੰਘ, ਦੁਨੀਆਂ 'ਤੇ ਅਕਸਰ ਐਸਾ ਹੋ ਹੀ ਜਾਂਦਾ। ਬਾਈ ਭਜਨ ਸਿੰਘ ਆ, ਪੁੱਤ ਮਾਂ ਬਾਪ ਦੀ ਅਰਥੀ ਨੂੰ ਕੰਧਾ ਦਿੰਦੇ ਆਏ, ਭੋਗ ਪਾਉਂਦੇ ਆਏ, ਸਰਾਧ ਕਰਦੇ ਆਏ, ਪਰ ਜਦ ਇਹ ਸਭ ਇੱਕ ਪਿਓ ਨੂੰ ਕਰਨਾ ਪੈਂਦਾ ਨਾ ਬਾਈ, ਤੋਬਾ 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 ਤੋਬਾ, ਰੱਬ ਐਸੀ ਕਿਸੇ ਪਿਓ ਤਾਂ ਨਾ ਲਿਆਵੇ। ਇਹ ਤਾਂ ਕਲਯੁਗ ਹੈ ਕਲਯੁਗ, ਇੱਥੇ ਤਾਂ ਇਹ ਸਭ ਪਲ ਵਿੱਚ ਹੋ ਜਾਂਦਾ, ਆਹ ਹੱਥ ਕਰ ਲੈ ਤੇ ਆਹ ਹੱਥ ਭਰ ਲੈ। ਠੀਕ ਹੈ ਭਜਨ ਸਿੰਘ। ਓ ਯਾਰ ਮੈਨੂੰ ਤਾਂ ਇਹ ਸਮਝ ਨਹੀਂ ਆਈ, ਇਹ ਸਰਪੰਚ ਦੇ ਕਹਿਣ ਦਾ ਭਾਵ ਕੀ ਸੀ? ਓ ਯਾਰ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਲੱਗੀ, ਉਹ ਇਹਦੇ ਨਾਲ ਹਮਦਰਦੀ ਕਰਕੇ ਗਿਆ ਜਾਂ ਇਹਦੇ ਜ਼ਖਮਾਂ ਤੇ ਨੂਣ ਪਾ ਕੇ ਗਿਆ? ਤੂੰ ਕਿਹੜਾ ਕਮਲਾ ਅਮਲੀਆ, ਤੈਨੂੰ ਨਹੀਂ ਪਤਾ ਹਵਾ ਦਾ ਰੁੱਖ ਕਿੱਧਰ ਨੂੰ ਜਾ ਰਿਹਾ? ਓਏ ਆ ਕੋਈ ਬੰਦਾ, ਕੋਈ ਲੋੜ ਨਹੀਂ ਗਾਹਾਂ ਨੂੰ ਇਹਨੂੰ ਵੋਟ ਵੂਟ ਪਾਉਣ ਦੀ। ਓਏ ਇਹਨੇ ਆਪਣਾ ਕੀ ਬਣਾਤਾ, ਓਏ ਅਸੀਂ ਰਹਿ ਗਏ ਨਾਰੇ ਲਾਉਂਦੇ, ਉਹ ਵੀ ਗਰਮੀ 'ਚ ਆਪ ਤਾਂ ਪੈ ਗਿਆ।
एसी दब के ओए ना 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 आपा नहीं बई इहनू गाहां नू वोट पाउंदे ओ भरावा वोट पाउण जां ना पाउण नाल कोई फर्क नहीं पैंदा आपां नू अपनी सोच बदलनी पऊ नाल इह तां उही गल है जिसकी लाठी उसकी बैंस हर कोई मेहनत करदा बंदा धन कमाउण लई ओ की नहीं करदा बंदा जग ते शोहरत पाउण लई ओ की नहीं करदा बंदा जग ते शोहरत पाउण लई लेख ना मिटण मिटाए लेख ना मिटण मिटाए मत्थे दिया लकीर अज नचिया